ਅਪਾਇੰਟਮੈਂਟ ਰੱਦ ਕੀਤੇ ਨਾ ਰਿਵਿਊ ਕੀਤੇ ਨਾ ਕੈਨਸਲ ਕੀਤੇ ਬਲਕਿ 14 ਵਾਰ ਪੰਜਾਬ ਬਿਜਲੀ ਦੇ ਰੇਟ ਵਧਾ ਦਿੱਤੇ ਗਏ ਨੇ ਕੈਪਟਨ ਦੀ ਅਗਵਾਈ ਥੱਲੇ ਜਿਹੜਾ ਪੈਸਾ ਖਜ਼ਾਨੇ ਦੇ ਵਿੱਚ ਆਉਣਾ ਚਾਹੀਦਾ ਸੀਗਾ ਜਾਂ ਖਜ਼ਾਨੇ ਦਾ ਪੈਸਾ ਬਚਾਇਆ ਜਾਣਾ ਚਾਹੀਦਾ ਸੀਗਾ ਉਹ 10 ਸਾਲ ਪਹਿਲਾਂ ਸੁਖਬੀਰ ਸਿੰਘ ਬਾਦਲ ਹੋਣਾਂ ਕੋਲੇ ਜਾਂਦਾ ਰਿਹਾ ਤੇ ਹੁਣ 4 ਸਾਲ ਦਾ ਐ ਪ੍ਰਤੀਤ ਹੁੰਦਾ ਹੈ ਕਿ ਉਹ ਕੈਪਟਨ ਅਮਰਿੰਦਰ ਸਿੰਘ ਜੀ ਕੋਲ ਜਾਣਾ ਸ਼ੁਰੂ ਹੋ ਗਿਆ ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ ਜਾਰੀ ਹੈ इजलास दौरान विरोधी ਧਿਰਾਂ ਵੱਲੋਂ सदन के अंदर जम के हंगामा किया जा रहा है ਉੱਥੇ ही सदन के बाहर भी ਵੱਖ-ਵੱਖ ਮੁੱਦਿਆਂ ਨੂੰ ਲੈ ਕੇ विरोधी पंजाब की कैप्टन सरकार ਨੂੰ ਘੇਰਨ ਵਿੱਚ ਲੱਗੇ ਹੋਏ ਨੇ आम आदमी पार्टी ਵੱਲੋਂ ਅੱਜ ਮੁੜ ਤੋਂ बिजली ਰੇਟਾਂ खिलाफ रोस मार्च किया गया आप ਅਗਵਾਂ ਵੱਲੋਂ विधानसभा तक पैदल मार्च किया गया ਹੱਥਾਂ ਵਿੱਚ ਤਖਤੀਆਂ ਫੜੀ आप विधायकों ने बिजली रेट ਘੱਟ ਕਰਨ ਦੀ ਮੰਗ ਕੀਤੀ ਹੈ रोस मार्च दौरान विरोधी धिर के आगू हरपाल चीमा ने कैप्टन सरकार से जम के हल्ला बोलिया उन्होंने दोष लाया कि मुख्यमंत्री कैप्टन अमरिंदर सिंह की अगवाई वाली सरकार ने पिछले 4 सालों में 14 बार बिजली रेटों में वाधा किया जबकि 2017 दी विधानसभा चोणों तो पहला मुख्यमंत्री कैप्टन ने लोगों को सस्ती बिजली देने का वादा किया सी जदों पंजाब विच विधानसभा की इलेक्शन हो रही थी तां पंजाब दे मानयोग मुख्यमंत्री कैप्टन साहब ने उस समय पंजाब दे लोगों का वादा किया सीगा कि जिहड़े पावर परचेज एग्रीमेंट जिहड़ी महंगी बिजली दे एग्रीमेंट सुखबीर सिंह बादल श्रोमणी अकाली दल बीजेपी ने प्राइवेट कंपनियां नाल कीते नेगे जदों मेरी पार्टी सत्ता जाऊगी तो आने सार उन्हां एग्रीमेंटां दा रिव्यू करांगे उन्हां एग्रीमेंटां नूं रद्द करांगे उन्हां नूं कैंसल करके पंजाब विच सस्ती बिजली पंजाब दे लोकां नूं देवांगे वादा चोण मैनीफेस्टो दा कैप्टन साहब दा कांग्रेस पार्टी दा हुण 4 साल तो उपर दा समा बीत गया 4 साल तो उपर दा समा बीत गया ना एग्रीमेंट रद्द कीते ना रिव्यू कीते ना कैंसल कीते बल्कि 14 बार पंजाब बिजली दे रेट वधा दित्ते गए ने कैप्टन दी अगवाई थल्ले 14 बार रेट वध गए अद्धे तां की करना सी होर वधाते उह एग्रीमेंट दा रिव्यू तां की करना सी उत्थे ही खड़े नेगे पिछले विधानसभा सैशन तुहानूं सब नूं याद होणा कि पंजाब दे मुख्यमंत्री साहब ने कैप्टन साहब ने ऐलान कीता सीगा कि मैं एक व्हाइट पेपर जिहड़ा हैगा इन्हां एग्रीमेंटां ते समझौतियां दे उत्ते पंजाब दी विधानसभा जारी करूंगा काफी जिहड़ा एक बुकलेट दिखाई सी उन्होंने एक बुकलेट जिहड़ी आ पंजाब दी विधानसभा अंदर दिखाई सी क्या मैं बुकलेट तैयार कर ली आ मैं अगले सैशन में पढ़दी रहिंदी आ अगले सैशन दे विच मैं जिहड़ा हैगा इहनूं जारी करूंगा कमिटमेंट भी आ जिवें दिल्ली दे विच असीं 200 यूनिट मुफ्त दिंदे आ उदों अगले 200 यूनिट जिहड़े 100 रुपए दिंदे आ उदों अगले जिहड़े 200 यूनिट ने 2 रुपए दिंदे आ ਇਹ ਆਮ ਆਦਮੀ ਪਾਰਟੀ ਦਿੱਲੀ ਸਰਕਾਰ ਕਰਦੀ ਉਸੇ ਤਰ੍ਹਾਂ ਅਸੀਂ ਪੰਜਾਬ ਚ ਕਰਨ ਦਾ ਅਸੀਂ ਵਾਅਦਾ ਕੀਤਾ ਸੀਗਾ ਪਰ ਲੇਕਿਨ ਕੈਪਟਨ ਸਾਹਿਬ ਆਪਣੇ ਵਾਅਦੇ ਤੋਂ ਭੱਜ ਗਏ ਅਸੀਂ ਅੱਜ ਉਸ ਦੇ ਰੋਸ ਵਜੋਂ ਮਾਰਚ ਕਰ ਰਹੇ ਹਾਂ ਵਿਧਾਨ ਸਭਾ ਤੱਕ ਔਰ ਸਾਡੇ ਸੀਨੀਅਰ ਮੈਂਬਰ ਅਮਨ ਅਰੋੜਾ ਜੀ ਐਮਐਲਏ ਸਨਾਮ ਤੋਂ ਉਹਨਾਂ ਨੇ ਵੀ ਜਿਹੜਾ ਹੈਗਾ ਇਸ ਤੇ ਬਿੱਲ ਲਾਏ ਸੀ ਕਾਲ ਅਟੈਂਸ਼ਨ ਮੋਸ਼ਨ ਲਾਏ ਸੀ ਬਹੁਤ ਸਾਰੀ ਜਿਹੜੀ ਲੀਗਲ ਪ੍ਰੋਸੀਡਿੰਗਾਂ ਵਿਧਾਨ ਸਭਾ ਚ ਲਾਂਝਾਂ ਸੀ ਪਰ ਲੇਕਿਨ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਪੰਜਾਬ ਸਰਕਾਰ ਨੇ ਕੈਪਟਨ ਸਾਹਿਬ ਦੀ ਸਰਕਾਰ ਨੇ ਉਹ ਸਾਰੇ ਰੱਦ ਕਰ ਦਿੱਤੇ ਗਏ ਔਰ ਇਥੋਂ ਤੱਕ ਕਿ ਸਾਨੂੰ ਬੋਲਣ ਦਾ ਮੌਕਾ ਵੀ ਦਿੱਤਾ ਜਾ ਰਿਹਾ ਵਿਧਾਨ ਸਭਾ ਦੇ ਅੰਦਰ इस दौरान आप विधायक अमन अरोड़ा ने दोष लाया कि पिछली अकाली भाजपा सरकार दौरान
सरकारी थर्मल प्लांटा नूं ठीक करन लई 734 करोड़ रुपए खर्चे गए सी अते हुण उन्हां ही थर्मल प्लांटा नूं धक्के नाल कौडियां दे भा बेचिया जा रहा है। नाल ही अकाली भाजपा सरकार वल्लों पंजाब विच लोड़ तों वध मैगावाट वाले प्राइवेट थर्मल प्लांट भी स्थापित किए गए जिसका के हरजाना हुण पंजाब दे लोकां नूं महंगी बिजली खरीद के चुकाउणा पै रहा है। पाव जी ਜਿਵੇਂ ਕਿ ਤੁਹਾਨੂੰ ਹਰਪਾਲ ਜੀ ਨੇ ਐਕਸਪਲੇਨ ਕੀਤਾ ਸਾਡੇ ਸਾਰੇ ਮੈਂਬਰ ਸਾਹਿਬਾਨ ਅਸੀਂ ਪਿਛਲੇ 4 ਸਾਲਾਂ ਤੋਂ ਸਪੀਕਰ ਸਾਹਿਬ ਨੂੰ ਔਰ ਪੰਜਾਬ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਸੀਂ ਜੋ ਮੈਨੀਫੈਸਟੋ 'ਚ ਵਾਅਦਾ ਕੀਤਾ ਸੀਗਾ ਕਿ ਸੱਤਾ 'ਚ ਆਉਣ ਤੇ 3 ਪ੍ਰਾਈਵੇਟ ਥਰਮਲਾਂ ਦੇ ਨਾਲ ਜਿਹੜੇ ਐਗਰੀਮੈਂਟ ਕੀਤੇ ਗਏ ਨੇ ਉਹਨਾਂ ਨੂੰ ਰੱਦ ਕਰਾਂਗੇ ਜਾਂ ਰਿਵਿਊ ਕਰਾਂਗੇ। ਉਹ ਤਾਂ ਕੀ ਕਰਨੇ ਸੀਗੇ, ਹਰ ਰੋਜ਼ ਬਿਜਲੀ ਦੇ ਰੇਟ ਨੇ ਜਿਹੜੇ ਉਹ ਵਧਾ ਦਿੱਤੇ ਜਾਂਦੇ ਨੇ ਤੇ ਪਿਛਲੀ ਵਾਰ ਜਿਹੜਾ ਕਿ ਕਈ ਵਾਰੀ ਅਸੀਂ ਕਰ ਚੁੱਕੇ ਹਾਂ ਇਸ ਵਾਰ ਵੀ ਮੈਂ ਆਪਣੇ ਵੱਲੋਂ ਕਾਲ ਅਟੈਂਸ਼ਨ ਮੋਸ਼ਨ ਲਈ ਜਿਹੜਾ ਕਿ ਇਹ ਕਹਿ ਕੇ ਰੱਦ ਕਰ ਦਿੱਤਾ ਗਿਆ ਕਿ ਇਹ ਮਾਮਲਾ ਤਾਜ਼ਾ ਨਹੀਂ ਹੈ। ਮੈਂ ਸਪੀਕਰ ਸਾਹਿਬ ਤੇ ਸੀਐਮ ਸਾਹਿਬ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਕੀ ਅੱਜ ਦੀ ਘੜੀ ਲੋਕਾਂ ਨੂੰ ਬਿਜਲੀ ਸਸਤੀ ਮਿਲਣ ਲੱਗ ਗਈ, ਮਾਮਲਾ ਤਾਜ਼ਾ ਕਿਵੇਂ ਨੇ? ਲੁੱਟ ਦਾ ਇੱਕ ਕੇਂਦਰ ਤੁਸੀਂ ਸ਼ੁਰੂ ਕੀਤਾ ਹੋਇਆ, ਜ਼ਰੀਆ ਸ਼ੁਰੂ ਕੀਤਾ, ਲੋਕ ਤਾਂ ਹਰ ਪਲ ਹਰ ਘੜੀ ਹਰ ਘੰਟਾ ਲੁੱਟੇ ਜਾ ਰਹੇ ਨੇ। ਉਸ ਤੋਂ ਬਾਅਦ ਪ੍ਰਾਈਵੇਟ ਮੈਂਬਰ ਬਿੱਲ ਗਾਇਆ ਕਿ ਤਿੰਨਾਂ ਦੇ ਜਿਹੜੇ ਐਗਰੀਮੈਂਟ ਨੇ ਉਹ ਕੈਂਸਲ ਕਰੋ, ਉਹ ਵੀ ਰਿਜੈਕਟ ਕਰ ਦਿੱਤਾ। ਕੰਮ ਰੋਕੂ ਪ੍ਰਸਤਾਵ ਲਾਇਆ ਉਹ ਵੀ ਰਿਜੈਕਟ ਕਰ ਦਿੱਤਾ। ਤੇ ਜਿਵੇਂ ਹਰਪਾਲ ਜੀ ਨੇ ਦੱਸਿਆ ਕਿ ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਇੱਕ ਵਾਈਟ ਪੇਪਰ ਲੈ ਕੇ ਆਵਾਂਗੇ, ਇਹ ਤਾਂ ਲੈ ਕੇ ਨਹੀਂ ਆਏ। ਪਰ ਪਿਛਲੀ ਸੈਸ਼ਨ ਦੌਰਾਨ ਆਮ ਆਦਮੀ ਪਾਰਟੀ 17 ਪੇਜਾਂ ਦਾ ਵਾਈਟ ਪੇਪਰ ਜ਼ਰੂਰ ਲੈ ਕੇ ਜਿਹਦੇ 'ਚ ਅਸੀਂ ਇਕੱਲੀ ਇਕੱਲੀ ਗੱਲ ਹੈ ਜਿਹੜੀ ਉਹ ਦਰਜ ਕੀਤੀ ਹੈ ਕਿ ਕਿਵੇਂ ਪੰਜਾਬ ਦੇ ਨਾਲ ਪਹਿਲਾਂ 10 ਸਾਲ ਪ੍ਰਕਾਸ਼ ਸਿੰਘ ਬਾਦਲ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਨੇ ਤੇ ਉਸ ਤੋਂ ਬਾਅਦ ਹੁਣ 4 ਸਾਲਾਂ ਦਾ ਕਿਸ ਤਰੀਕੇ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਲੋਕਾਂ ਨੂੰ ਮਹਿੰਗੀ ਬਿਜਲੀ ਦੇ ਜ਼ਰੀਏ ਲੁੱਟਿਆ ਜਾ ਰਿਹਾ। ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਥੋੜਾ ਜਿਹਾ ਬਰੀਫ ਦੇਊਂਗਾ ਮੈਂ ਤੁਹਾਨੂੰ ਕਿ ਜਦੋਂ ਪਹਿਲਾਂ ਇਹ ਲੁੱਟ ਸ਼ੁਰੂ ਹੋਈ ਸੀ 2002-07 ਕੈਪਟਨ ਅਮਰਿੰਦਰ ਸਿੰਘ ਦੇ ਟਾਈਮ, ਉਦੋਂ ਜਿਹੜੇ ਇੰਜੀਨੀਅਰਸ ਐਸੋਸੀਏਸ਼ਨ ਉਹਨਾਂ ਨੇ ਕਿਹਾ ਸੀਗਾ ਕਿ 2 ਥਰਮਲ ਪਾਵਰ ਪਲਾਂਟ ਲੱਗਣੇ ਚਾਹੀਦੇ ਨੇ 1000-1000 ਮੈਗਾਵਾਟ ਦੇ, ਯਾਨੀ ਕਿ 2000 ਦੇ। ਇਹਨਾਂ ਨੇ ਲਾਏ 3940 ਮੈਗਾਵਾਟ ਦੇ ਤੇ ਜਿਹੜੇ ਪੁਰਾਣੇ ਥਰਮਲ ਸਰਕਾਰੀ ਚੱਲ ਰਹੇ ਸੀ ਰੋਪੜ ਔਰ ਬਠਿੰਡਾ ਉਹਨਾਂ ਦੇ ਨਵੀਨੀਕਰਨ ਉੱਪਰ 737 ਕਰੋੜ ਖਰਚ ਕੀਤਾ ਤੇ ਉਹਨਾਂ ਨੂੰ ਹੁਣ ਬੰਦ ਕਰ ਰਹੇ ਨੇ, ਕਰ ਹੀ ਦਿੱਤਾ ਬਠਿੰਡੇ ਵਾਲਾ ਦਾ 2 ਯੂਨਿਟ ਰੋਪੜ ਦੇ ਬੰਦ ਕਰ ਦਿੱਤੇ ਤੇ ਜਿਹੜੇ ਸਰਕਾਰੀ ਥਰਮਲ ਪਲਾਂਟਾਂ ਨੂੰ ਬੰਦ ਕਰਨ ਤੋਂ ਬਾਅਦ ਜਿਹੜੇ ਐਗਰੀਮੈਂਟ ਇਹਨਾਂ ਨੇ ਪ੍ਰਾਈਵੇਟ ਥਰਮਲ ਪਲਾਂਟਾਂ ਦੇ ਨਾਲ ਕੀਤੇ ਉਹ ਇੰਨੇ ਮਹਿੰਗੇ ਫਿਕਸ ਚਾਰਜਸ ਦੇ ਉੱਪਰ ਕਰ ਲਏ ਕਿ ਜਿਹਦੇ ਨਾਲ 3500 ਕਰੋੜ ਹਰ ਸਾਲ ਪੰਜਾਬ ਨੂੰ ਚੂਨਾ ਲੱਗਦਾ। 25 ਸਾਲ ਦੇ ਐਗਰੀਮੈਂਟ ਨੇ, 87,000 ਕਰੋੜ ਦਾ ਚੂਨਾ ਜਿਹੜਾ ਉਹ 25 ਸਾਲਾਂ ਦੇ ਵਿੱਚ ਲੱਗ ਜਾਣਾ ਹੈ। ਇਸ ਤੋਂ ਇਲਾਵਾ ਵਾਸ਼ਿੰਗ ਚਾਰਜਸ, ਕੋਲ ਵਾਸ਼ਿੰਗ ਚਾਰਜਸ ਤੁਸੀਂ ਪਿਛਲੇ ਸਮੇਂ ਸੁਣਿਆ ਹੋਵੇਗਾ ਕਿ ਸੁਪਰੀਮ ਕੋਰਟ ਨੇ ਆਰਡਰ ਕੀਤੇ ਇਹਨਾਂ ਦੀ ਨਲੇਕੀ ਦੀ ਵਜ੍ਹਾ ਕਰਕੇ, ਜਿਹਦੀ ਵਜ੍ਹਾ ਕਰਕੇ 2,500 ਕਰੋੜ ਇਸੇ ਸਾਲ ਦੇਣਾ ਪਿਆ ਔਰ ਆਉਣ ਵਾਲੇ ਸਮੇਂ 'ਚ 10,000 ਕਰੋੜ ਹੈ ਜਿਹੜਾ ਹੋਰ ਪੰਜਾਬ ਦੇ ਲੋਕਾਂ ਨੂੰ ਚੂਨਾ ਲੱਗਣ ਜਾ ਰਿਹਾ ਹੈ। ਪਛਵਾੜਾ ਕੋਲ ਮਾਈਨ ਇਹ ਨਹੀਂ ਚਾਲੂ ਕਰ ਰਹੇ, 700 ਕਰੋੜ ਦਾ ਹਰ ਸਾਲ ਨੁਕਸਾਨ ਉਹਦੇ ਵਿੱਚ ਹੋ ਰਿਹਾ ਹੈ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਦੋਂ ਪਿਛਲੀ ਸਰਕਾਰ ਸੀ ਅਕਾਲੀ ਦਲ ਦੀ ਸਰਕਾਰ 2007 ਤੋਂ ਲੈ ਕੇ 2010 ਤੱਕ 5 ਪ੍ਰਾਈਵੇਟ ਥਰਮਲ ਪਲਾਂਟਾਂ ਦੇ ਨਾਲ ਐਗਰੀਮੈਂਟ ਕੀਤੇ ਪੰਜਾਬ ਸਰਕਾਰ ਨੇ, ਜਿਹਦੇ ਵਿੱਚੋਂ ਮੁੰਦਰਾ ਟਾਟਾ ਦੇ ਥਰਮਲ ਪਾਵਰ ਪਲਾਂਟ ਨਾਲ 90 ਪੈਸੇ ਪਰ ਯੂਨਿਟ, ਸਾਸਨ ਰਿਲਾਇੰਸ ਦਾ ਥਰਮਲ ਪਾਵਰ ਪਲਾਂਟ ਉੱਥੇ 17 ਪੈਸੇ ਪਰ ਯੂਨਿਟ, ਜਿਹੜੇ ਪੰਜਾਬ ਦੇ ਵਿੱਚ ਲੁੱਟ ਦੇ ਕੇਂਦਰ ਸ਼ੁਰੂ ਕੀਤੇ ਉਹ ਤਲਵੰਡੀ ਸਾਬੋ ਵਾਲੇ ਪਲਾਂਟ ਨਾਲ 1 ਰੁਪਏ 18 ਪੈਸੇ, ਜੀਵੀਕੇ ਗੋਵਿੰਦਵਾਲ ਸਾਹਿਬ ਨਾਲ 2 ਰੁਪਏ 20 ਪੈਸੇ ਔਰ ਐਨਪੀਐਲ ਨਾਭਾ ਰਾਜਪੁਰਾ ਦੇ ਨਾਲ 1 ਰੁਪਏ 36 ਪੈਸੇ। ਇੰਨਾ ਕੁ ਲੁੱਟ ਦਾ ਸਾਧਨ ਬਣਾ ਲਿਆ ਕਿ 25 ਸਾਲਾਂ 'ਚ ਪੰਜਾਬ ਨੂੰ 87,000 ਕਰੋੜ ਦਾ ਜਿਹੜਾ ਚੂਨਾ ਹੈ ਉਹ ਸਿਰਫ ਔਰ ਸਿਰਫ ਇਹਦੇ ਵਿੱਚ ਲੱਗ ਜਾਣਾ ਹੈ। ਔਰ ਲੇਵੀਜ਼ ਦੀ ਜਦੋਂ ਗੱਲ ਕਰਦੇ ਹਾਂ, ਟੈਕਸਿਸ ਦੀ ਗੱਲ ਕਰਦੇ ਹਾਂ, ਯੂਪੀ ਦੇ ਵਿੱਚ 5 ਪੈਸੇ ਟੈਕਸਿਸ ਨੇ ਬਿਜਲੀ ਦੇ ਉੱਪਰ, ਚੰਡੀਗੜ੍ਹ ਜਿੱਥੇ ਖੜੇ ਆ ਇੱਥੇ 9 ਪੈਸੇ ਨੇ, ਪੰਜਾਬ ਦੇ ਵਿੱਚ 133 ਪੈਸੇ ਨੇ। ਇਹ ਸਰਕਾਰ ਨੇ ਲੁੱਟ ਦਾ ਜ਼ਰੀਆ ਬਣਾ ਰੱਖਿਆ ਕਿਉਂਕਿ ਜਿਹੜਾ ਪੈਸਾ ਖਜ਼ਾਨੇ ਦੇ ਵਿੱਚ ਆਉਣਾ ਚਾਹੀਦਾ ਸੀਗਾ ਜਾਂ ਖਜ਼ਾਨੇ ਦਾ ਪੈਸਾ ਬਚਾਇਆ ਜਾਣਾ ਚਾਹੀਦਾ ਸੀਗਾ ਉਹ 10 ਸਾਲ ਪਹਿਲਾਂ ਸੁਖਬੀਰ ਸਿੰਘ ਬਾਦਲ ਹੋਣਾ ਕੋਲੇ ਜਾਂਦਾ ਰਿਹਾ ਤੇ ਹੁਣ 4 ਸਾਲ ਦਾ ਐ ਪ੍ਰਤੀਤ ਹੁੰਦਾ ਕਿ ਉਹ ਕੈਪਟਨ ਅਮਰਿੰਦਰ ਸਿੰਘ ਜੀ ਕੋਲ ਜਾਣਾ ਸ਼ੁਰੂ ਹੋ ਗਿਆ, ਜਿਹਦੀ ਵਜ੍ਹਾ ਕਰਕੇ ਵਿਧਾਨ ਸਭਾ ਦੇ ਵਿੱਚ ਕਈ ਵਾਰੀ ਕਾਂਗਰਸ ਦੇ ਮੰਤਰੀ ਵੀ ਲੀਡਰ ਵੀ ਕਹਿ ਚੁੱਕੇ ਨੇ ਪਰ ਸਰਕਾਰ ਦੇ ਕੰਨਾਂ ਦੇ ਉੱਪਰ ਜੂ ਨਹੀਂ ਸਰਕਦੀ ਹੈਗੀ। ਇਹ ਕੁਇਡ ਪ੍ਰੋ ਕਿਉ ਅਰੇਂਜਮੈਂਟ ਜਿਹੜਾ ਕੀਤਾ ਹੋਇਆ ਕਿ ਤੁਸੀਂ ਪੰਜਾਬ ਦੇ ਲੋਕਾਂ ਨੂੰ ਲੁੱਟੀ ਚੱਲੋ ਤੇ ਨਾਲ ਸਾਨੂੰ ਵੀ ਲੁਟਾਈ ਚੱਲੋ, ਮੈਂ ਸਮਝਦਾ ਕਿ ਇਹ ਬਹੁਤ ਮੰਦਭਾਗ ਹੈ। ਸਾਨੂੰ 4 ਸਾਲ ਹੋ ਗਏ ਇਹ ਆਵਾਜ਼ ਚੱਕਦਿਆਂ ਨੂੰ, ਸੁੱਤੀ ਪਈ ਸਰਕਾਰ ਹਜੇ ਤੱਕ ਜਾਗੀ ਨਹੀਂ ਹੈਗੀ।
अज फिर दोबारा क्योंकि चोणा हुण नेड़े आ गईआं शायद हो सकदा इन्हां नूं माड़ी मोटी शर्म आ जाए इस करके असीं अज पैदल मार्च करके विधानसभा तक जा रहे हां ते उत्थे वी कैप्टन साहब नूं बेनती करांगे कि कैप्टन साहब तुसीं चोणा दोबारा लुट्टण दे लई ਤੁਸੀਂ ਹੀਲੇ ਵਸੀਲੇ ਤਾਂ ਕਰ ਰਹੇ ਹੋ ਜੇ ਤੁਸੀਂ ਆਪਦੇ ਕੀਤੇ ਹੋਏ ਪ੍ਰੋਮਿਸਿਸ ਪੂਰੇ ਕਰ ਦੋ 2017 ਵਾਲੇ ਤੇ ਤੁਹਾਨੂੰ ਕਿਸੇ ਸਟ੍ਰੈਟੇਜਿਸਟ ਦੀ ਲੋੜ ਨਹੀਂ ਪੈਣੀ ਹੈਗੀ ਸੋ ਇਸ ਕਰਕੇ ਅੱਜ ਅਸੀਂ ਪੈਦਲ ਮਾਰਚ ਕਰ ਰਹੇ ਹਾਂ ਤੇ ਆਮ ਆਦਮੀ ਪਾਰਟੀ ਵਚਨਬੱਧ ਹੈ ਕਿ ਜਿਵੇਂ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਤਕਰੀਬਨ 65% ਘਰਾਂ ਨੂੰ ਉੱਥੇ ਫ੍ਰੀ ਬਿਜਲੀ ਦੇ ਰਹੇ ਨੇ ਜਦੋਂ ਤੱਕ ਉਹੀ ਪਾਵਰ ਦਾ ਉਹੀ ਬਿਜਲੀ ਦਾ ਮਾਡਲ ਪੰਜਾਬ ਚ ਲਾਗੂ ਨਹੀਂ ਹੋ ਜਾਂਦਾ ਆਮ ਆਦਮੀ ਪਾਰਟੀ ਆਪਣੀ ਆਵਾਜ਼ ਹੈ ਜਿਹੜੀ ਉਹ ਚੱਕਦੀ ਰਹੀ ਤੇ ਸੁੱਤੀ ਪਈ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਚੱਲਦੀ ਰਹੀ ਸਰ ਭਾਵੇਂ ਕਿ ਵਿਰੋਧੀ ਧਿਰਾਂ ਵੱਲੋਂ ਬਿਜਲੀ ਰੇਟਾਂ ਵਿੱਚ ਵਾਧੇ ਨੂੰ ਲੈ ਕੇ ਰੋਸ ਪ੍ਰਦਰਸ਼ਨ ਜਾਰੀ ਨੇ ਪਰ ਦੂਜੇ ਪਾਸੇ ਬੀਤੇ ਦਿਨੀ ਇਹ ਵੀ ਖਬਰਾਂ ਆਈਆਂ ਸੀ ਕਿ ਪੰਜਾਬ ਸਰਕਾਰ ਇਸ ਬਜਟ ਸੈਸ਼ਨ ਦੌਰਾਨ ਪੰਜਾਬ ਵਿੱਚ ਬਿਜਲੀ ਦੇ ਰੇਟ 1 ਰੁਪਏ ਪ੍ਰਤੀ ਯੂਨਿਟ ਤੱਕ ਘੱਟ ਕਰ ਸਕਦੀ ਹੈ ਹਾਲਾਂਕਿ ਇਸ ਬਾਰੇ ਹਾਲੇ ਤੱਕ ਕੋਈ ਵੀ ਅਧਿਕਾਰਕ ਐਲਾਨ ਨਹੀਂ ਕੀਤਾ ਗਿਆ ਪਰ ਬਜਟ ਸੈਸ਼ਨ ਦੌਰਾਨ ਹੁਣ ਜਨਤਾ ਨੂੰ ਕੋਈ ਰਾਹਤ ਮਿਲਦੀ ਹੈ ਜਾਂ ਫਿਰ ਨਹੀਂ ਅਤੇ ਜੇਕਰ ਮਿਲਦੀ ਹੈ ਤਾਂ ਕੀ ਇਹ ਰਾਹਤ ਵਿਰੋਧੀਆਂ ਨੂੰ ਪਸੰਦ ਆਵੇਗੀ ਜਾਂ ਫਿਰ ਨਹੀਂ ਇਹ ਦੇਖਣਾ ਵੀ ਲਾਜ਼ਮੀ ਹੋਵੇਗਾ ਬਿਊਰੋ ਰਿਪੋਰਟ ਪੰਜਾਬੀ ਲੋਕ ਚੈਨਲ